अस्सलाम वालेकुम, सत श्री अकाल। मेरा नाम चौधरी आसिफ अली। उम्मीद करना सारे खैरियत नाल होवोगे। अमृतपाल सिंह वारस पंजाब दे, उन्हां दे इंटरव्यू दा पार्ट वन असी उहदे ते वीडियो बनाई सी, उहदे च उन्हां ड्रग्स दी गल कीती, ते ऐसी इंटरव्यू दा अज पार्ट टू है। तो वेखने पार्ट टू दे विच एंकर ने अमृतपाल सिंह कोलों की सवाल पुछे ने, ते अमृतपाल सिंह ने किस तरह उहदा मूँह बंद कराया। वीडियो नूं स्टार्ट करने आ। 3, 2, 1 स्टार्ट। सिट्टा ये निकलिया भी जोश आज सिक्योर ने, दुनिया भर सिक्योर ने, उन्होंने दुनिया भर भी लड़ रहे हैं पलस्तीन। नहीं, पलस्तीन लड़ रहे बखरी विशा, घटो घट उन्होंने अपना घर है, घर साढ़े को भी है, जमीन साड़ी भी है। नहीं, वह तो फिर साढ़े को ब्रिटिश एरा दे भी है, जमीनों के खेती भी करते, साढ़े मंत्री भी बनते, साढ़े बच्चे पुलिस भी जाते, फिर आजादी कर ली। आप मकसद इतने ड्रग्स और जोड़ा बेरोजगारी है इन मुका है, तो मकसद खालिस्तान है। खालिस्तान सिखा का एक सोल्यूशन है, पंजाब की प्रॉब्लम का सोल्यूशन है। सो ये कहना भी आ या आ पिक एंड चूज का मसला नहीं है। असं कहने बेरोजगारी जी है उन खत्म करने का तेरे को तरीका। मैं कहना भी जिन्ना चिर साडिया एथनिक पछाण दिया प्रॉब्लम, साडिया धार्मिक प्रॉब्लम नहीं हल होंगे, बेरोजगारी साढ़े एक जेनोसाइडल सिमटम के उपजी है। बेरोजगारी कोई ऐसी प्रॉब्लम नहीं हैगी, यह सिमटम है। पूरे देश की बेरोजगारी की प्रॉब्लम नहीं, पंजाब के विच ते सब तो उपर चल गई। पंजाब के विच ड्रग की प्रॉब्लम, फिर तुम उधर नहीं जाना। जो मैं कहना पंजाब पूरे देश बेरोजगारी प्रॉब्लम है, ड्रग की प्रॉब्लम पूरे देश है। प्रॉब्लम तो हैगी है, क्यों नहीं है? तुसी की कहंदे बॉम्बे च नहीं है, फिल्म स्टारां दे बच्चे पढ़े जा रहे, तो प्रॉब्लम है तां ही है ना। सिटीज़ दे विच पहला एक प्रॉब्लम रही है, पिंडां दे विच, यूपी बिहार दे पिंडां च जाओ, नौजवान चिट्टे नाल मर रहे ने, उत्थे नहीं हो रहा है काम। आपां इस गल तो इन्ने इग्नोरेंट ना बनीए, इग्नोरेंस सरकारां वास्ते बेनीफिशियल है, सोसाइटी वास्ते इन्नी डेंजरस है, जां किसे जर्नलिज्म दी इग्नोरेंस आ जाए। भी एक पासे असीं तुहानूं एपिडेमिक दी गल कर रहे हैं, साडे कोल रोज़ 25-30-50 बच्चे आ रहे हैं, कुड़ियां आ रही ने उन्हां दे विच जिहड़ियां चिट्टे दीआं एडिक्ट ने। तुसीं दसो होर आपां की किहदी वेट कर रहे हैं? लेकिन जिहड़ा काम तुसीं कर रहे हो, तां ऑलरेडी भी बहुत सारे डी एडिक्शन सेंटर चल रहे हैं, वो सारे वैसटर्न फिलासफी डी एडिक्शन सेंटर चलते हैं। रिजल्ट दिखाओ की इन्हों का होया प्रॉब्लम, पता की है साड़ी सोसाइटी के विच। असीं ये नहीं समझे आप भी इतों का तंत्र वक्खरा होना चाहिए, वैस्ट का कॉपी करके साइकैट्रिस्ट सारे उतों आइडिया ले लिया, आपां सारी चीज़ों का आइडिया उतों लैके असीं इत्थे कॉपी पेस्ट कर दिता। डी एडिक्शन जी है, ड्रग जिहड़ा वा मैंटल इशू ज़्यादा है, फिजिकल इशू घट है। ड्रग फिजिकली तुहानू नीड हुंदी है, एक हफ्ता 2 हफ्ते तो बाद बॉडी डिमांड नहीं करती, उस तो बाद मैंटली सारी प्रॉब्लम है। जिहड़ियां जिहड़ियां कौमां एथनिक स्लेवरी चों, रिलीजियस स्लेवरी चों, जां किसी भी तरीके की स्लेवरी चों लंघ के आउंदी, उन्हां वास्ते मैंटल तौर पर ड्रग नूं छड्डणा औखा हो जाता है, एक रियालिटी है। तुसीं कितना सॉल्व करोगे? जिन्ना चिर एक ढांचा खालसे दे राज दे उत्ते ढांचा नहीं खड़ा हुंदा, उन्ना चिर यह ड्रग की प्रॉब्लम सिमटम वजो उभरती रहेगी। ड्रग कल्ले दी प्रॉब्लम नहीं हैगी, हर प्रॉब्लम हुण पत्ते पुणे की प्रॉब्लम है। हुण कोई तो कह सकता भी भाई देखो किहड़ा कोई तुहाडे जबरदस्ती केस कटदा, यह गल जायज है सुणन नूं, पर रियालिटी यह है भी जदों कौमां च सैल्फ हेट की भावना आउंदी, इनफीरिटी कंपलैक्स आ जाता है, उन्हां कौमां दे इनफीरिटी कंपलैक्स नूं एक कह के नहीं टालिया जा सकता भी कौन तुहाडी जबरदस्ती कट जांदा केस। इनफीरिटी कंपलैक्स की आ, मीडिया को एक पोर्ट करन दी पावर हैगी है, भी बंदा सोहना कौन है ते माड़ा कौन है। ये मीडिया ने दुनिया भर दे विच ये वापरिया, पहला ब्लू आईज गोरा रंग यूरोपियन ब्यूटी स्टैंडर्ड्स तय किए गए। ये तुहाडे मन दी गल है कि कोई मीडिया या पोर्ट्रेट कर सकदा किसी नूं, अगर अमेरिका च कोई सिख ब्रांड एंबेसडर बन सकदा है किसी बड़े ब्रांड दा, नहीं ते अज वापरिया ना अमेरिका दे विच, अमेरिका दे विच अज वापरिया, उहदी रियलिटी वेखो तुसीं पिछे जाके। अपना मकसद खालिस्तान है या कुछ होर है? नहीं, अपना मकसद सारा कुछ करना ते उहदा अल्टीमेट गोल खालिस्तान है। आप इन एक गल में इदा पोर्ट्रे करिए, खालिस्तान साड़ी मंजिल है, रस्ते साडा सारा संघर्ष है। असं ये नहीं कहें भी खालिस्तान बनाना वा, तो जे आप ड्रग की प्रॉब्लम की गल कर रहे, तो जो बंदा ड्रग की प्रॉब्लम की गल करेगा वो खालिस्तान की गल नहीं कर सकता। खालिस्तान इज़ द अल्टीमेट सोल्यूशन टू एवरी प्रॉब्लम वी हैव राइट नाउ, और ये आप ओपन है डिस्कशन वास्ते। डू यू थिंक इट इज़ सो ईजी? नहीं, मैं कदों क्या ईजी है? अगर इन्ना आसान होंगे खालिस्तान, तो तुम की सोचते हो कि जरनैल सिंह पिंडरा होली, बब्बर खालसा, कमांडो फोर्स, खालिस्तान जिंदा फोर्स, ये लोगों ने इन्ना एफर्ट किया, तो उस एफर्ट तो ज़्यादा तुहाडा कल्यां दा एफर्ट ज़्यादा हो जूगा? ये तो क्लेम करने वाली गल है ना, कोई बंदा कह रहा भी मैं किया, मैं क्लेम कर रहा हूँ, मैं गल कर रहा, हर मूवमेंट की एक कंटीन्यूटी होंगी है। 47 दे विच सो कॉल्ड फ्रीडम मिली है, सी तो पहला गदर मूवमेंट जी सी खत्म हो गई है। सो प्रॉब्लम यह है, 1931 च भगत सिंह नूं फांसी होंदी है, 47 च मूवमेंट होंदी है। सो यह कहना भी उन्होंने एफर्ट फेल सी सारे, इदा नहीं होंदा। आप 1849 तो बाद साडे वख वख संघर्ष शुरू होए राज की प्राप्ति वास्ते, और राज की प्राप्ति के जिहड़े संघर्ष है उन्होंने कोई भी यह नहीं होंदा भी एक मौके के उत्ते इकट्ठा संघर्ष चल रहा है, उस तो बाद बंदे नूं कहा जाए भी हुण तूं उदों नहीं होया तो हुण क्यों होगा। यह तो मैनूं लगता भी पिंजरे च पई किसी कौम नूं यह कहना भी पहला तुसीं 10 बंदे पिंजरा तोड़न दे सी, उदों तुहाडे टुटण नहीं, हुण कल्लां कितों लगा है,
ਮੈਨੂੰ ਐਂ ਲੱਗਦਾ ਵੀ ਬੰਦਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਅਸੀਂ ਸਲੇਵਰੀ ਨੂੰ ਆਇਡੈਂਟੀਫਾਈ ਕੀਤਾ, ਅਸੀਂ ਸਲੇਵਰੀ ਦੇ ਖਿਲਾਫ ਕੰਮ ਕਰ ਰਹੇ ਹਾਂ, ਅਸੀਂ ਬੜੇ ਪੀਸਫੁੱਲ ਤਰੀਕੇ ਦੇ ਨਾਲ ਸਾਰਾ ਕੁਝ ਜਿਹੜਾ ਵਾ ਕੌਮ ਨੂੰ ਸਮਝਾ ਰਹੇ ਹਾਂ ਵੀ ਤੁਸੀਂ ਭਾਈ ਆ ਪਛਾਣੋ ਗੁਲਾਮੀ ਕੀ ਹੈ। ਮੈਂ ਤੁਹਾਡੇ ਸਲੇਵਰੀ ਔਰ ਪੰਜਾਬੀਆਂ ਨੂੰ ਉਹਦੇ ਨਾਲ ਨਹੀਂ ਜੋੜਦਾ, ਖਾਲਸਾ ਰਾਜ ਕਰਦਾ, ਰਾਜ ਕਰਦਾ ਰਿਹਾ ਔਰ ਖਾਲਸਾ ਅੱਜ ਵੀ ਚੜ੍ਹਦੀ ਕਲਾ ਹੈ। ਤੁਹਾਡੇ ਮਨ 'ਚ ਕਦੋਂ ਆਇਆ ਕਿ ਜਾ ਕੇ ਪੰਜਾਬ 'ਚ ਇਸ ਮੂਵਮੈਂਟ 'ਚ ਕੰਮ ਕਰੀਏ ਆਪਾਂ? 12 ਜਦੋਂ ਅਸੀਂ ਗਏ, ਅਸੀਂ ਇੱਥੇ ਧਰਤੀ 'ਤੇ 18 ਸਾਲ ਕੱਟੇ ਨੇ, ਸਾਨੂੰ ਉਦੋਂ ਵੀ ਇਹਨਾਂ ਚੀਜ਼ਾਂ ਦੀ ਪਤਾ ਸੀ। ਬੇਸ਼ੱਕ ਅਸੀਂ ਉਦੋਂ ਕਿਸੇ ਸਲਿਊਸ਼ਨ ਵੱਲ ਨਹੀਂ ਸੀ ਵੱਧ ਸਕਦੇ, ਇੱਕ ਉਮਰ ਹੁੰਦੀ ਹੈ ਬੰਦੇ ਦੀ, ਬੰਦੇ ਦਾ ਉਮਰ ਦਾ ਤਕਾਜ਼ਾ ਹੁੰਦਾ ਹੈ। ਫਰੀਡਮ ਫਾਈਟਰ ਸੀ, ਉਹਨਾਂ ਨੂੰ ਬਾਹਰ ਜਾ ਕੇ ਅਹਿਸਾਸ ਹੋਇਆ, ਚਾਹੇ ਕਰਤਾਰ ਸਿੰਘ ਸਰਾਭਾ ਸੀ ਜਾਂ ਹੋਰ ਵੀ ਸੀ, ਵੀ ਸਾਡੀ ਧਰਤੀ ਦੇ ਉੱਤੇ ਸਾਨੂੰ ਕੁਛ ਨਾ ਕੁਛ ਸੰਘਰਸ਼ ਕਰਨਾ ਚਾਹੀਦਾ। ਜਦੋਂ ਅਸੀਂ ਬਾਹਰ ਗਏ, ਉੱਥੇ ਜਾ ਕੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਰਾਮ ਸਾਰਾ ਕੁਛ ਸਾਨੂੰ ਮਿਲਿਆ, ਇੱਦਾਂ ਦੀ ਕੋਈ ਗੱਲ ਨਹੀਂ। ਆਪਣੀ ਕੌਮ ਦੇ ਗੁਲਾਮ ਹੋਣ ਦੀ ਬੇਚੈਨੀ ਹੁੰਦੀ ਜਿਹੜੀ, ਉਹਨੇ ਸਾਨੂੰ ਤੰਗ ਕੀਤਾ। ਜਿਹੜਾ ਬੇਅਦਬੀ ਘਟਨਾ ਵਾਪਰੀ ਹੈ ਬਰਗਾੜੀ ਦੇ ਵਿੱਚ, ਮੈਨੂੰ ਨਹੀਂ ਪਤਾ ਵੀ ਬਾਕੀ ਸਿੱਖਾਂ ਦੇ, ਪਰ ਜਿੰਨੇ ਸਿੱਖਾਂ ਨੂੰ ਮੈਂ ਜਾਣਦਾ ਨੌਜਵਾਨਾਂ ਨੂੰ, ਉਹਨਾਂ ਦੀ ਲਾਈਫ ਦਾ ਚੇਂਜਿੰਗ ਟਰਨਿੰਗ ਪੁਆਇੰਟ ਉਹ ਬੇਅਦਬੀ ਦੀ ਘਟਨਾ ਸੀ। ਉਸ ਤੋਂ ਬਾਅਦ ਸਾਡੇ ਸੋਚਣ ਦਾ, ਸਾਡੇ ਰਹਿਣ ਸਹਿਣ ਦਾ ਤਰੀਕਾ ਬਦਲ ਗਿਆ। 7 ਸਾਲ ਕਿਉਂ ਲੱਗ ਗਏ ਤੁਹਾਨੂੰ? 15 ਅਕਤੂਬਰ ਦੀ ਘਟਨਾ ਸੀ, ਤੁਸੀਂ ਅਗਸਤ 22 ਚਾਹੁੰਦੇ ਹੋ। ਇਦਾਂ ਨਹੀਂ ਹੁੰਦਾ ਕਦੇ ਵੀ। ਕੀ ਹੁੰਦਾ ਵੀ ਜਿੱਦਾਂ ਹੁਣ ਸਵੇਰੇ ਆਪਣੇ ਮਨ 'ਚ ਕੋਈ ਗੱਲ ਹੁੰਦੀ, ਪਰ ਸਵੇਰੇ ਉੱਠ ਕੇ ਉਹਦੇ ਐਕਸ਼ਨ ਕਰਨ ਤੁਰ ਪਈ ਤਾਂ ਇੱਦਾਂ ਨਹੀਂ ਹੁੰਦਾ। ਆਪਾਂ ਉਸ ਤੋਂ ਬਾਅਦ 'ਚ ਸਰਬੱਤ ਖਾਲਸਾ ਵੀ ਹੋਇਆ, ਉਸ ਤੋਂ ਬਾਅਦ 'ਚ ਕਿਸਾਨ ਐਜੀਟੇਸ਼ਨ ਚੱਲਿਆ। ਕਿਸਾਨ ਐਜੀਟੇਸ਼ਨ 'ਤੇ ਤੁਸੀਂ ਮੰਨਦੇ ਹੋ ਵੀ ਇਹ 3 ਬਿੱਲਾਂ ਦੀ ਇਕੱਲੀ ਲੜਾਈ ਨਹੀਂ ਸੀ, ਕਿਉਂਕਿ ਜੋ ਨੌਜਵਾਨਾਂ ਦਾ ਰੌਂ ਸੀ, ਜਿਸ ਤਰੀਕੇ ਦੇ ਨੌਜਵਾਨਾਂ ਦੀ ਸੈਂਟੀਮੈਂਟ ਸੀ ਕਿਸਾਨ ਦੀ ਦਿੱਲੀ ਦੇ ਖਿਲਾਫ, ਜੋ ਕੁਛ ਹੋਇਆ ਵਾਪਰਿਆ, ਉਹ 3 ਬਿੱਲਾਂ ਦਾ ਲੜਾਈ ਨਹੀਂ ਸੀ ਇਕੱਲੀ, ਉਹ ਇੱਕ ਉਬਾਲ ਜਿਹੜਾ ਸੀ ਉਹਨੇ ਇੱਕ ਥਾਂ 'ਤੇ ਪ੍ਰੋਜੈਕਟ ਹੁੰਦਾ, ਜਿਵੇਂ ਲਾਵਾ ਧਰਤੀ ਥੱਲੇ ਇੱਕ ਥਾਂ ਤੋਂ ਚੈਨਲਾਈਜ਼ ਹੋ ਕੇ ਨਿਕਲਦਾ, ਇਸ ਤਰੀਕੇ ਨਾਲ ਸੀ। ਔਰ ਕਿਸਾਨ ਬਿੱਲ ਜਦੋਂ ਉੱਥੇ ਅਸੰਘਰਸ਼ ਹੋਇਆ, ਦੀਪ ਸਿੱਧੂ ਇੰਟਰੋਡਿਊਸ ਹੋਇਆ, ਸਾਨੂੰ ਇਹ ਲੱਗਦਾ ਸੀ ਵੀ ਸਾਡਾ ਲੀਡਰ ਪੰਜਾਬ ਦੀ ਧਰਤੀ 'ਤੇ ਆਇਆ, ਅਸੀਂ ਉਹਦੇ ਨਾਲ ਤੁਰੇ ਹਾਂ, ਅਸੀਂ ਉਹਨੂੰ ਸਪੋਰਟ ਕੀਤੀ ਹਰ ਮੌਕੇ ਦੇ ਉੱਤੇ। ਜਦੋਂ ਉਹਦੀ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਜੋ ਕੁਛ ਸਰਕਮਸਟੈਂਸਸ ਹੋਏ ਆ, ਉਸ ਤੋਂ ਬਾਅਦ 'ਚ ਅਸੀਂ ਆਏ ਹਾਂ ਜਦੋਂ ਸਮਾਂ ਬਣਿਆ। ਪਹਿਲਾਂ ਦੀਪ ਸਿੱਧੂ ਦੀ ਸ਼ਹੀਦੀ ਹੁੰਦੀ ਹੈ ਤੁਸੀਂ ਕਿਹਾ, ਲੇਕਿਨ ਜੋ ਦੋਸਤ ਉਹਨਾਂ ਦੇ ਨਾਲ ਸੀ ਉਹ ਇਸ ਗੱਲ ਤੋਂ ਇਤਫਾਕ ਹੀ ਨਹੀਂ ਰੱਖਦੀ, ਉਲਟਾ ਤੁਸੀਂ ਉਹਦੇ 'ਤੇ ਵੀ ਪ੍ਰੈਸ਼ਰ ਬਣਾ ਰਹੇ ਹੋ ਵੀ ਸ਼ਹੀਦੀ ਕਹੋ। ਨਹੀਂ, ਮੈਂ ਅਸੀਂ ਕਿਸੇ 'ਤੇ ਪ੍ਰੈਸ਼ਰ ਨਹੀਂ ਬਣਾਉਂਦੇ, ਮੈਂ ਤੁਸੀਂ ਨਾ ਕਹੋ ਕਿ ਅਸੀਂ ਤੁਹਾਡੇ 'ਤੇ ਪ੍ਰੈਸ਼ਰ ਥੋੜ੍ਹੀ ਬਣਾਵਾਂਗੇ। ਗੱਲ ਇਹ ਆ ਵੀ ਹਰ ਬੰਦੇ ਦਾ ਇੱਕ ਚੀਜ਼ ਨੂੰ ਦੇਖਣ ਦਾ ਨਜ਼ਰੀਆ ਵੱਖ ਵੱਖ ਹੁੰਦਾ ਹੈ। ਹੁਣ ਮੈਂ ਤੁਹਾਨੂੰ ਪੁੱਛਦਾ ਵਾਂ ਵੀ ਤੁਸੀਂ ਜਿਹੜਾ ਵਾ ਸ਼ਹੀਦੀ ਸ਼ਬਦ ਦੇ ਮਾਇਨੇ ਸਾਡੇ ਲਈ ਤੇ ਆ ਵੀ ਜਿਹੜਾ ਪੰਥ ਦੇ ਰਸਤੇ ਤੁਰ ਪਿਆ, ਜੋ ਸਤਿਗੁਰ ਦੀ ਜੋ ਤੋਂ ਪ੍ਰੇਮ ਖੇਡਣ ਕਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਤੁਮਾਰਗ ਪੈਰ ਧਰੀਜੈ ਸਿਰ ਦੀਜੇ ਘਾਣ ਨੱਕੀਜੇ ਹੈਂ। ਦੀਪ ਸਿੱਧੂ ਨੇ ਜੇਲ੍ਹ ਕੱਟੀ, ਉਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਇਆ, ਸਾਰਿਆਂ ਨੂੰ ਕਹਿੰਦੇ ਸੀ ਵੀ ਦੇਖੋ ਜੀ ਇਹ ਬਾਹਰ ਆਣ ਕੇ ਮੁੱਕਰ ਜੂਗਾ, ਬੰਬੇ ਚਲ ਜੂਗਾ। ਉਹਨੇ ਪੰਥ 'ਚ ਆਣ ਕੇ ਸੰਘਰਸ਼ ਕੀਤਾ, ਸੰਘਰਸ਼ ਕਰਨ ਦੇ ਬਾਵਜੂਦ ਉਹਨੇ ਅਖੀਰੀ ਦਿਨਾਂ ਦੇ ਵਿੱਚ ਦਸਤਾਰ ਵੀ ਧਾਰਨ ਕੀਤੀ ਔਰ ਉਹਨੇ ਖਾਲਿਸਤਾਨ ਦੀ ਇਲੈਕਸ਼ਨ ਲੜ ਰਹੀ ਪਾਰਟੀ ਦਾ ਪ੍ਰਚਾਰ ਵੀ ਕੀਤਾ ਹੈ। ਉਸ ਤੋਂ ਬਾਅਦ 'ਚ ਜੋ ਉਹਦਾ ਐਕਸੀਡੈਂਟ ਕੀਤਾ ਗਿਆ, ਜੋ ਕੁਛ ਹੋਇਆ, ਉਸ ਤੋਂ ਬਾਅਦ 'ਚ ਉਹਨੂੰ ਐਕਸੀਡੈਂਟ ਕਿਹਨੇ ਕੀਤਾ? ਦੇਖੋ ਮੈਂ ਇੱਕ ਸਿੰਪਲ ਗੱਲ ਕਰਦਾ, ਉਹ ਠੀਕ ਹੈ ਕਿ ਤੁਹਾਨੂੰ ਕੀ ਲੱਗਦਾ ਵੀ ਐਕਸੀਡੈਂਟ ਕੋਈ ਨਿਊ ਫੀਨੋਮੀਨਾ ਬੰਦਿਆਂ ਨੂੰ ਮਰਡਰ ਕਰਨ ਦਾ? ਕੋਈ ਵੀ ਚੀਜ਼ ਪਰ ਫਲੋਟ ਕਰ ਦੇਣਾ ਵੀ ਠੀਕ ਨਹੀਂ ਹੈ ਨਾ ਜੀ ਅੰਮ੍ਰਿਤਪਾਲ? ਅਸੀਂ ਤੇ ਕਹਿੰਦੇ ਆ ਵੀ ਦੇਖੋ ਸਰਕਾਰਾਂ ਨੇ ਜਿਹੜਾ ਨਾਲ ਬੰਦਾ ਆਈ ਵਿਟਨੈਸ ਹੈ ਉਹ ਇਹ ਗੱਲ ਕਹਿ ਰਿਹਾ ਕਿ ਐਕਸੀਡੈਂਟ ਸੀਗਾ, ਉੱਥੇ ਪੁਲਿਸ ਨੇ ਜਾਂਚ ਕੀਤੀ, ਹੁਣ ਹਰ ਚੀਜ਼ ਨੂੰ ਆਪਾਂ ਸਾਜ਼ਿਸ਼ ਮੰਨਣ ਲੱਗ ਜਾਂਗੇ ਤਾਂ ਉਹ ਤਾਂ ਗੁੰਮਰਾਹ ਕਰਨ ਵਾਲੀ ਗੱਲ ਹੈ। ਅਸੀਂ ਦੀਪ ਸਿੱਧੂ ਨੂੰ ਸ਼ਹੀਦ ਕਹਿੰਦੇ ਹਾਂ, ਗੁੰਮਰਾਹ ਕਰਨ ਵਾਲੀ ਕਿਹੜੀ ਗੱਲ ਹੈ? ਇਹਦੇ 'ਚ ਕਿਸੇ ਨੂੰ ਕੀ ਪ੍ਰੋਬਲਮ ਹੋ ਸਕਦੀ? ਕੌਣ ਸਾਜ਼ਿਸ਼ ਰਚੇਗਾ ਇਹ ਦੱਸੋ? ਸਾਜ਼ਿਸ਼ ਹਿੰਦੁਸਤਾਨ ਦੀ ਹਕੂਮਤ ਅੱਗੇ ਰਚਦੀ ਨਹੀਂ ਰਹੀ, ਅੱਗੇ ਕਦੀ ਸਾਜ਼ਿਸ਼ ਨਹੀਂ ਰਚੀਗੀ ਸਾਡੇ ਖਿਲਾਫ, ਸਾਡੀ ਹੱਕਾਂ ਦੀ ਜਿਹੜਾ ਬੰਦਾ ਗੱਲ ਕਰਦਾ ਹੈ ਉਹਨੂੰ ਜਦੋਂ ਜੇਲ੍ਹ 'ਚ ਭੇਜਿਆ ਸੀ ਉਹ ਸਾਜ਼ਿਸ਼ ਨਹੀਂ ਸੀ ਉਹਦੇ ਖਿਲਾਫ, ਕੀ ਸੀ ਉਹਦਾ ਫਿਰ ਕ੍ਰਾਈਮ, ਕੀ ਸੀ ਜਿਹੜਾ ਜੇਲ੍ਹ 'ਚ ਭੇਜਣ ਵਾਲਾ ਨੂੰ? ਪਹਿਲੀ ਗੱਲ ਤਾਂ ਇਹ ਹੈ ਕਿ ਜੋ 26 ਜਨਵਰੀ ਨੂੰ ਹੋਇਆ ਸੀ ਉਹ 26 ਜਨਵਰੀ ਨੂੰ ਨਹੀਂ ਹੋਣਾ ਚਾਹੀਦਾ ਸੀ। ਜੋ ਕਿਸਾਨ ਮੂਵਮੈਂਟ ਦਾ ਇੱਕ ਟੈਂਪੋ ਸੀਗਾ, ਇੱਕ ਬ੍ਰੇਕਰ ਸੀ ਉਹਦੇ 'ਚੋਂ, ਤੁਸੀਂ ਕਹਿ ਰਹੇ ਹੋ ਕਿ ਜੋ ਦਿੱਲੀ ਦੀ ਹਕੂਮਤ ਦੇ ਪ੍ਰਤੀ ਸੀ, ਇਸ ਤਰ੍ਹਾਂ ਨਹੀਂ ਸੀਗਾ। ਜਦੋਂ ਕਿਸਾਨ ਮੂਵਮੈਂਟ ਸ਼ੁਰੂ ਹੋ ਗਈ ਨਾ, ਉਹਦੇ 'ਚ ਕਈ ਬੰਦਿਆਂ ਨੇ ਆਪਣੀ ਆਪਣੀ ਡਾਇਰੈਕਸ਼ਨ 'ਚ ਉਹਨੂੰ ਤੋਰਨਾ ਸ਼ੁਰੂ ਕਰਤਾ, ਇਸ ਕਰਕੇ ਉੱਥੇ ਡਿਵੀਜ਼ਨ ਆਫ ਓਪੀਨੀਅਨ ਵੀ ਹੋ ਗਿਆ ਸੀ। ਜਦੋਂ ਕਿਸਾਨ ਜਿਹੜੇ ਦਿੱਲੀ ਪਹੁੰਚੇ ਆ, ਉਹ ਦਿੱਲੀ ਵਾਇਲੈਂਸ ਕਰਕੇ ਪਹੁੰਚੇ ਸੀ ਕਿ ਜਿਹੜੇ ਉਹਨਾਂ ਲੀਡਰਾਂ ਕਰਕੇ ਪਹੁੰਚੇ ਸੀ ਜਿਹੜੇ ਕਹਿੰਦੇ ਜਿੱਥੇ ਬਿਠਾਓਗੇ ਅਸੀਂ ਬਹਿ ਜਾਾਂਗੇ? ਕਿਸਾਨ ਅੱਧੇ ਲੀਡਰਾਂ ਨੇ ਕਿਹਾ ਸੀ ਕਿ ਬਹਿ ਜਾਣਾ, ਅੱਧੇ ਲੀਡਰਾਂ ਨੇ ਕਿਸੇ ਲੀਡਰ ਨੇ ਨਹੀਂ ਸੀ ਕਿਹਾ ਵੀ ਜਾਣਾ। ਦੀਪ ਸਿੱਧੂ ਨੇ ਬੜੀਆਂ ਗੱਲਾਂ ਕੀਤੀਆਂ, ਤੁਹਾਡਾ ਜ਼ਿਕਰ ਵੀ ਨਹੀਂ ਆਇਆ ਉਹਦੇ 'ਚ, ਲੇਕਿਨ ਜੇ ਤੁਸੀਂ ਉਹਦੇ ਨਾਲ ਹੁੰਦੇ ਸੀ? ਨਹੀਂ, ਮੈਂ ਤੇ ਇਹ ਗੱਲ ਕਲੇਮ ਹੀ ਨਹੀਂ ਕੀਤੀ ਵੀ ਮੈਂ ਦੀਪ ਸਿੱਧੂ ਨੂੰ ਮੇਰਾ ਜ਼ਿਕਰ ਕੀਤਾ ਜਾਂ ਨਹੀਂ ਕੀਤਾ, ਇਹ ਤਾਂ ਮਸਲਾ ਹੀ ਨਹੀਂ ਇਸ ਗੱਲ ਦੇ ਵਿੱਚ। ਗੱਲ ਤੇ ਆਪਾਂ ਉਹਦੀ ਆਈਡੀਓਲੋਜੀ ਦੀ ਕਰ ਰਹੇ ਹਾਂ, ਬੰਦੇ ਕਿੱਥੋਂ ਇਹਦੇ 'ਚ ਇੰਪੋਰਟੈਂਟ ਹੋ ਗਏ? ਮੈਂ ਗੱਲ ਕਹਿ ਰਿਹਾ ਵੀ ਜੋ ਕੁਛ 26 ਨੂੰ ਵਾਪਰਿਆ ਉਹਨੂੰ ਕ੍ਰਿਮੀਨਲਾਈਜ਼ ਕੀਤਾ ਗਿਆ 26 ਨੂੰ, ਹੈ 26 ਨੂੰ ਵਾਪਰਿਆ ਕੀ ਸੀ? ਉਹ ਸਾਰਿਆਂ ਨੇ ਦੇਖਿਆ ਸੀ, ਅਸੀਂ ਵੀ ਟੀਵੀ ਤੇ ਦੇਖਿਆ, ਦਿਖਾਇਆ ਵੀ। ਜਦੋਂ ਲੀਡਰਸ ਨੇ ਕਿਹਾ ਸੀ ਵੀ ਅਸੀਂ ਜਾਣਾ ਦਿੱਲੀ ਦੇ ਅੰਦਰ, ਰਿੰਗ ਰੋਡ ਦੀ ਕਾਲ ਦਿੱਤੀ ਗਈ ਸੀ, ਤੁਸੀਂ ਲੀਡਰਸ ਨੂੰ ਪੁੱਛਿਆ ਵੀ ਤੁਸੀਂ ਨੌਜਵਾਨਾਂ ਨੂੰ ਕਾਲ
ਉੱਥੇ ਜੇ ਨਕਸਲੀ ਜਿਹੜੇ ਸੀ ਉਹਨਾਂ ਦੀਆਂ ਫੋਟੋਆਂ ਲੱਗ ਸਕਦੀਆਂ ਸੀ ਨਕਸਲ ਸਿੰਪਥਾਈਜ਼ਰਸ ਦੀਆਂ ਜਾਂ ਜਿਹੜੇ ਉਹਨਾਂ ਲਈ ਲੜਦੇ ਆ ਜਾਂ ਲਿਖਦੇ ਆ ਤੇ ਫਿਰ ਬੰਦੀ ਸਿੰਘਾਂ ਦੀ ਫੋਟੋ ਲਾਉਣ ਤੋਂ ਉੱਥੇ ਕਿਉਂ ਮਨਾ ਕੀਤਾ ਗਿਆ ਸੀ? ਇਹ ਡਿਸਕ੍ਰਿਮੀਨੇਸ਼ਨ ਨਹੀਂ ਸੀ ਸਿੱਖਾਂ ਦੇ ਨਾਲ? ਕਿਹਨੇ ਮਨਾ ਕੀਤਾ? ਮੋਹਾਲੀ ਲੱਗੀਆਂ ਹੋਈਆਂ ਕੋਈ ਮਨਾ ਕਰ ਰਿਹਾ? ਮੋਹਾਲੀ ਤੇ ਮੋਰਚਾ ਹੀ ਸਪੈਸ੿ਫਿਕਲੀ ਲੱਗਾ ਹੋਇਆ ਉੱਥੇ, ਅਗਰਾਹਾਂ ਜਥੇਬੰਦੀ ਨੇ ਮਨਾ ਕੀਤਾ ਸਪੈਸ਼ਲੀ ਉਹਨੇ ਜਦੋਂ 11 ਤਰੀਕ ਨੂੰ ਮਨੁੱਖੀ ਅਧਿਕਾਰ ਦਿਹਾੜਾ ਮਨਾਇਆ ਗਿਆ ਤੇ ਤੁਸੀਂ ਅਗਰਾਹਾਂ ਨੂੰ ਇਹ ਜਵਾਬ ਪੁੱਛੋ ਨਾ। ਨਹੀਂ ਫਿਰ ਮੈਂ ਤੁਸੀਂ ਕਹਿ ਰਹੇ ਹੋ ਵੀ ਕੌਣ ਡਾਇਰੈਕਸ਼ਨ ਨੂੰ ਚੇਂਜ ਕਰਕੇ ਲੈ? ਮੈਂ ਤੁਸੀਂ ਕਦੀ ਅਗਰਾਹਾਂ ਨੂੰ ਅੱਜ ਤੱਕ ਇਹ ਕੁਐਸਚਨ ਕੀਤਾ ਵੀ ਤੁਸੀਂ ਕਿਸਾਨੀ ਮੋਰਚੇ ਦੇ ਵਿੱਚ ਉਹਨਾਂ ਦੀ ਫੋਟੋਆਂ ਕਿਉਂ ਲਾਈਆਂ? ਮੈਨੂੰ ਸਭ ਤੋਂ ਵੱਡਾ ਡਰ ਪਤਾ ਕੀ ਲੱਗ ਰਿਹਾ ਵੀ ਐਂਡ 'ਚ ਆ ਕੇ ਆਪਾਂ ਪੰਜਾਬੀ ਨਾਲ ਲੜ ਪਈਏ ਫਿਰ ਆਪਸ 'ਚ। ਨਹੀਂ ਨਹੀਂ ਪੰਜਾਬੀ ਲੜਨ ਦੀ ਗੱਲ ਨਹੀਂ ਹੁੰਦੀ, ਗੱਲ ਇਹ ਆ ਵੀ ਜਦੋਂ ਬਾਇਸਨੈਸ ਆਉਂਦੀ ਆ ਨਾ ਇੱਕ ਪਾਸੇ ਤੁਸੀਂ ਸਾਡੇ ਤੇ ਬਲੇਮ ਲਾਓਗੇ ਵੀ ਲਾਲ ਕਿਲੇ ਦੇ ਨਿਸ਼ਾਨ ਸਾਹਿਬ ਚੜਾਉਣ ਨਾਲ ਮੋਰਚਾ ਸਾਈਡ ਤੇ ਚਲਾ ਗਿਆ। ਹਿੰਸਾ ਨਹੀਂ ਹੋਣੀ ਚਾਹੀਦੀ ਉਹਦੇ ਮੈਂ ਖਿਲਾਫ। ਹਿੰਸਾ ਕੌਣ ਕਰਦਾ? ਸਵਾਲ ਤੇ ਵੀ ਹੈ ਤੇ ਅਸੀਂ ਅੱਜ ਦੀ ਵੀਡੀਓ ਅਮਰਿਤਪਾਲ ਸਿੰਘ ਵਾਰਸ ਪੰਜਾਬ ਦੇ ਉਹਨਾਂ ਕੋਲੋਂ ਬੜੇ ਸਖਤ ਸਵਾਲ ਪੁੱਛੇ ਗਏ ਲੇਕਿਨ ਉਹਨਾਂ ਬੜਾ ਕਲੀਅਰ ਆਪਣਾ ਸਟਾਂਸ ਦਿੱਤਾ ਕਿ ਅਸੀਂ ਪੰਜਾਬ 'ਚੋਂ ਡਰੱਗ ਦਾ ਪ੍ਰੋਬਲਮ ਖਤਮ ਕਰਨਾ ਚਾਹੁੰਦੇ ਹਾਂ, ਅਸੀਂ ਗੁਲਾਮੀ ਨੂੰ ਖਤਮ ਕਰਨਾ ਚਾਹੁੰਦੇ ਹਾਂ ਅਤੇ ਅਸੀਂ ਖਾਲਿਸਤਾਨ ਬਣਾਉਣਾ ਚਾਹੁੰਦੇ ਹਾਂ। ਬਹੁਤ ਕਲੀਅਰ ਉਹਨਾਂ ਨੇ ਸਟੇਟਮੈਂਟ ਦਿੱਤਾ ਅਤੇ ਹਿੰਦੁਸਤਾਨ ਸਰਕਾਰ ਨੂੰ ਅਮਰਿਤਪਾਲ ਸਿੰਘ ਕੋਲੋਂ ਇਹ ਹੀ ਡਰ ਸੀ ਕਿ ਕਿਤੇ ਪੰਜਾਬ ਵਿੱਚ ਖਾਲਿਸਤਾਨ ਤਹਿਰੀਕ 1984 ਦੀ ਤਰ੍ਹਾਂ ਨਾ ਆ ਜਾਏ ਅਤੇ NSA ਲਾ ਕੇ ਅਮਰਿਤਪਾਲ ਸਿੰਘ ਨੂੰ ਪੰਜਾਬ ਤੋਂ ਬਹੁਤ ਜ਼ਿਆਦਾ ਦੂਰ ਜੇਲ੍ਹ 'ਚ ਕੈਦ ਕਰ ਦਿੱਤਾ ਗਿਆ। ਉੱਥੇ ਉਹਨਾਂ ਨੂੰ ਬੇਸਿਕ ਰਾਈਟਸ ਨਹੀਂ ਮਿਲ ਰਹੇ, ਉਹਨਾਂ ਨੂੰ ਵਕੀਲਾਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਉਹਨਾਂ ਦੀ ਫੈਮਿਲੀ ਵਾਲਿਆਂ ਨੂੰ ਇੰਨੀ ਦੂਰ ਟਰੈਵਲ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਹੁੰਦਾ ਹੈ। ਅਤੇ ਅਗਰ ਕਾਨੂੰਨੀ ਤੌਰ 'ਤੇ ਅਮਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਨੂੰ ਕਾਨੂੰਨ ਦੇ ਤੌਰ 'ਤੇ ਜਿਹੜੀ ਸਹੂਲਤਾਂ ਨੇ ਉਹ ਮਿਲਣੀਆਂ ਚਾਹੀਦੀਆਂ। ਉਹਨਾਂ ਨੇ ਬੜਾ ਕਲੀਅਰ ਦੱਸਿਆ ਕਿ ਅਸੀਂ ਪੰਜਾਬ 'ਚ ਵਾਪਸ ਪੰਜਾਬ ਦੇ ਰਾਈਟਸ ਲੈਣ ਵਾਸਤੇ ਆਏ ਹਾਂ, ਪੰਜਾਬ ਨੂੰ ਗੁਲਾਮੀ 'ਚੋਂ ਕੱਢਣ ਆਏ ਹਾਂ ਅਤੇ ਖਾਲਿਸਤਾਨ ਅਸੀਂ ਬਣਾਉਣਾ ਹੈ। ਉਹਦੇ ਬਾਅਦ ਉਹਨਾਂ ਨੇ ਕਿਸਾਨਾਂ ਦੇ ਬਾਰੇ 'ਚ ਗੱਲ ਕੀਤੀ ਕਿ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਨੌਜਵਾਨ ਜਿਹੜੇ ਨੇ ਬੇਰੁਜ਼ਗਾਰ ਨੇ, ਲੇਕਿਨ ਹਕੂਮਤਾਂ ਜਿਹੜੀਆਂ ਨੇ ਪੰਜਾਬ ਨੂੰ ਹਮੇਸ਼ਾ ਇਗਨੋਰ ਕਰਦੀਆਂ ਨੇ। ਪੰਜਾਬ ਦੇ ਵਿੱਚ ਡਰੱਗਸ ਦਾ ਜਿਹੜਾ ਪ੍ਰੋਬਲਮ ਹੈ ਉਹ ਬਹੁਤ ਜ਼ਿਆਦਾ ਆਮ ਹੈ ਅਤੇ ਉਹਨਾਂ ਨੇ ਬਹੁਤ ਸਟ੍ਰੇਟ ਫਾਰਵਰਡ ਜਿਹੜੇ ਨੇ ਆਨਸਰ ਦਿੱਤੇ ਐਂਕਰ ਪਰਸਨ ਨੂੰ ਅਤੇ ਸਖਤ ਜਿਹੜੇ ਸਵਾਲ ਉਹਨਾਂ ਕੋਲ ਪੁੱਛੇ ਗਏ ਉਹਨਾਂ ਬਹੁਤ ਸਮਝਦਾਰੀ ਦੇ ਨਾਲ ਉਹਨਾਂ ਦਾ ਜਵਾਬ ਦਿੱਤਾ। ਤੁਹਾਨੂੰ ਇੰਟਰਵਿਊ ਕਹਿੰਦਾ ਲੱਗਾ, ਇੰਟਰਵਿਊ ਦਾ ਪਾਰਟ 2 ਵੀਡੀਓ 'ਚ ਦੱਸਿਓ ਅਤੇ ਪਾਰਟ 3 ਬਹੁਤ ਜਲਦ ਅਸੀਂ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।